हरप्रीत सिंह शो दे अज दे इस एपीसोड विच आप सब दा करदे हां हार्दिक स्वागत। अज दे सैगमेंट विच असीं तुहाडी मुलाकात करावांगे डॉक्टर सरबजोत सिंह बहल नाल, जिहड़े कि गुरु नानक देव यूनिवर्सिटी दे आर्किटेक्चर डिपार्टमेंट नाल काम करदे हन। सिख आर्किटेक्चर की बहुत महत्ता है, किस तरीके नाल इस आर्किटेक्चर नूं रिवाइव करन की कोशिश की जा रही है ते नाल ही पुराने आर्किटेक्चर नूं प्रिजर्व किया जा रहा है, और इस संबंध में गलबात करते हैं डॉक्टर सरबजोत सिंह बहल नाल। डॉक्टर साहब, जिहड़ा ये सिख हैरीटेज की असीं गल करते हैं, जो कैनेडा च बैठे असीं सुनते हैं कि सिख हैरीटेज का मलियामेट हो रहा है ते जिहड़ी प्रिजर्वेशन वास्ते कुछ नहीं हो रहा, कित्थों तक सच्चाई है ते जे कुछ कुछ हो रहा की हो रहा है? देखो, पहला तो बहुत जरूरी है कि सिख हैरीटेज की परिभाषा होनी चाहिए है। जब तक साढ़े को परिभाषा नहीं होएगी, सानू यह नहीं पता होएगा भी असीं किस चीज़ का नुकसान कर रहे हैं तो किस चीज़ को बचाना जी। सो अज तक पहली गल तो जो कमी रही है कि असी हले तक सिख हैरीटेज नूं डॉक्यूमेंट भी नहीं किया, तो उत्ते कोई रिसर्च भी नहीं की। जदों तुहाडे कोल इस चीज़ की परिभाषा होएगी तां ही तुहाडे च अवेयरनैस आएगी कि असी बचानी कि चीज़ है। सो उस पक्षों मैं कहाँगा भी हैरीटेज जिहड़ी है या विरसा जिहड़ा है, ये टेंजिबल भी हुंदा है ते इनटेंजिबल भी हुंदा जी। ते इनटेंजिबल हैरीटेज तो वैसे ही लुप्त हो रहा है, तुहानूं पता जिहड़ा साडियां कदरां कीमतां दा जिहड़ा विरसा उह ते लुप्त हो ही जा रहा है। एक जिहड़ा टेंजिबल हैरीटेज है जिहड़ा इन टर्म्स ऑफ आर्किटेक्चुरल हैरीटेज कह लो, बिल्ट फॉर्म कह लो, साढ़े जिमें पुरानिया नक्काशियां जड़िया ने, दरबार साहब जो जड़तकारी का काम होया था, बाबा अटल दे विच जड़िया पुरानिया पेंटिंग्स हैगियां सन, एक टेंजिबल हैरीटेज सी जिन्हां नूं प्रिजर्व करना इन्ना औखा नहीं है, क्योंकि ये वॉट यू नीड इज़ ओनली पोलिटिकल विल एंड टैक्नीकल एक्सपर्टीज। तो असी उदों में चीज़ा डिवेलप नहीं कीतियां, और ये जिहड़ा काम है भावें श्रद्धा नाल साढ़े जड़े आगू हैगे ने उन्होंने इतों दिया गुरुद्वार दिया कार सेवा या उतों का जोड़ा वो श्रद्धा तो पूरी हैगी है, पर उन्होंने जोड़ा नॉलेज बेस होना चाहिए सी उसकी बहुत बड़ी कमी है। ये एक मेजर कारण है कि जी सा गुरुद्वार की कार सेवा जितों तक श्रद्धा का सवाल है, उन्होंने उन्होंने बहुत अच्छा अपना अपने वालों श्रद्धालुओं ने उन्हों रख्या है, पर सब तो व्डा नुकसान ये होया कि नाल एक्सपर्टीज़ ना होने करके, प्रोफेसनल या टैक्नीकल एक्सपर्टीज़ ना होने करके जो ओरिजिनल स्ट्रक्चर सन ये पेंटिंग सन ये सारिया जड़िया ने वो या तो ज़ाया हो रही ने तो या असी इंटेंशनली उन्होंने बर्बाद कर दिता। सो एक बड़ी दुख वाली गल है। सो ये वास्ते गुरु नानक देव यूनिवर्सिटी जी है, क्योंकि एस्टैबलिश ही इसी करके की कि सिखिज़म का जो है परस्पेक्टिव इसको अगर उजागर किया जाए। सो हैज़ एनीथिंग बीन डन बाय द यूनिवर्सिटी एंड बीइंग द हेड ऑफ द डिपार्टमेंट ऑफ आर्किटेक्चर जी, की कुछ इस पास ध्यान दिता गया यूनिवर्सिटी? बिल्कुल, असी ध्यान देने हैं, पर जिमें कि अकैडमिक्स होने के नाते एक साडा है कि साढ़े को किसी तरह की भी अथॉरिटी या पावर तो नहीं है। सो असी ये गल्लां जिहड़ियां एक अकैडमिक लैवल ते जरूर कर दिंदे आ, पर उन्हां नूं इंप्लीमेंट करन लई फिर सानू जिहड़ी कोऑपरेशन है वह गवर्नमेंट की एस जी पी सी की ते जिहड़े अपने साडे आगू ने धार्मिक आगू ने जिहड़े इन्हां संस्थावां नूं देख रहे ने उन्हां दी कोऑपरेशन की बहुत लोड़ हुंदी है। पर फिर भी मैं कहांगा कि पिछले कुछ सालों थोड़ा बहुत फर्क जरूर पिया है, असी वी हैव बिन एबल टू इंप्रेस अपॉन दीज एजेंसीज टू डू समथिंग अबाउट इट जिन्ना कि साडा बस चलिया, जिमें कि हुण साडे इत्थे नवे प्रोजेक्ट्स आ रहे ने, कुछ नवीं बिल्डिंग्स असीं बना रहे हाँ, असीं उन्हां दे कंसल्टेंट हाँ डिपार्टमेंट ऑफ आर्किटेक्चर जिहड़ा यूनिवर्सिटी का, वह पंजाब गवर्नमेंट लई कुछ प्रोजेक्ट्स कर रहा है, उहदे विच असीं कोशिश कर रहे हाँ कि इंस्टैड ऑफ जिमें इत्थे अजकल मॉडर्न बिल्डिंग्स या मॉडर्न आर्किटेक्चर का रिवाज चलिया होया जिहदे विच बहुत ग्लास ते स्टील यूज़ किया जाता है, विच इज़ बेसिकली ए वैसटर्न मॉडल, असीं उत्तों थोड़ा हट के जिहड़ा साडा ट्रडिशनल मॉडल है आर्किटेक्चर का, जिमें खालसा कॉलेज की बिल्डिंग है विच इज़ वन ऑफ द एपीटोम ऑफ आई वुड से सिख आर्किटेक्चर, असी उन्हों एक बेसिस मान के एज ए ट्रिब्यूट टू सरदार राम सिंह जिन्ह ने ये कॉलेज डिजाइन किया, असी उन्हों की वोकैबलरी नहीं यूज़ करते हुए हम कुछ दो या तीन प्रोजेक्ट्स यहोजे कर रहे हैं जिन्हों में तो ट्रडिशनल आर्किटेक्चर की झलक मिलेगी। इस तो अलावा जाती तौर पर मैं जिमें कि इन्होंने प्रोजेक्ट्स के भी आई एम द कोआर्डिनेटिंग आर्किटेक्ट, इस तरह एक गोल्डन टेंपल के अगे गोल्डन टेंपल प्लाजा जोड़ा बनाने का एक प्रोजेक्ट से वो मेरे जिम्मे लाया गया सरकार वालों,
ਜਿਹੜਾ ਕਿ ਮੈਂ ਕੋਸ਼ਿਸ਼ ਕੀਤੀ ਕਿ ਜਿਵੇਂ ਉੱਥੇ ਪੁਰਾਣੀ ਇੱਕ ਮਾਰਕੀਟ ਬਣੀ ਹੋਈ ਸੀ, ਇੱਕ ਕੰਕਰੀਟ ਸਟਰਕਚਰ ਸੀ ਜਿਹੜਾ ਕਿ ਦਰਬਾਰ ਸਾਹਿਬ ਦੀ ਉਹਨੂੰ ਬੱਜ ਲਾ ਰਿਹਾ ਸੀ, ਟ੍ਰੈਡੀਸ਼ਨਲ ਹੈਰੀਟੇਜ ਨੂੰ, ਉਹਦੀ ਲੁੱਕ ਨੂੰ, ਉਹ ਡਿਮੋਲਿਸ਼ ਕੀਤੀ ਗਈ। ਉਹਦੀ ਥਾਂ ਜਿਹੜੀ ਖਾਲੀ ਜਗ੍ਹਾ ਜਿਹੜੀ ਬਚੀ ਉਹਦੇ 'ਤੇ ਹੁਣ ਅਸੀਂ ਇੱਕ ਪਲਾਜ਼ਾ ਬਣਾ ਰਹੇ ਹਾਂ। ਉਹਦੇ 'ਤੇ ਅਸੀਂ ਬਿਲਕੁਲ ਇਹ ਅਲਾਓ ਨਹੀਂ ਕੀਤਾ ਕਿ ਕੋਈ ਉੱਥੇ ਸਟਰਕਚਰ ਬਣੇ। ਪਲਾਜ਼ਾ ਦਾ ਮਤਲਬ ਹੈ ਕਿ ਇਟ ਵਿਲ ਬੀ ਐਨ ਓਪਨ ਸਪੇਸ, ਓਪਨ ਪੇਵਡ ਸਪੇਸ ਵਿਦ ਗ੍ਰੀਨ ਪੋਕਿਟਸ ਇਨ ਬਿਟਵੀਨ। ਹਾਂ, ਜੋ ਵੀ ਉਹਦੇ ਵਿੱਚ ਬਣ ਰਿਹਾ ਉਹ ਅੰਡਰਗਰਾਊਂਡ ਬਣ ਰਿਹਾ, ਅਤੇ ਉਹ ਅੰਡਰਗਰਾਊਂਡ ਜਿਹੜਾ ਉੱਥੇ ਇੰਟਰਪ੍ਰੀਟੇਸ਼ਨ ਸੈਂਟਰ ਬਣ ਰਿਹਾ, ਜਿਹਦੇ ਵਿੱਚ ਜਿਹੜੇ ਬੰਦੇ ਫੋਰਨਰਸ ਜਾਂ ਜਿਹੜੇ ਬੰਦੇ ਉਹੋ ਜਿਹੇ ਆਉਂਦੇ ਨੇ ਜਿਨ੍ਹਾਂ ਨੂੰ ਸਿੱਖ ਧਰਮ ਦੀ ਮੁੱਢਲੀ ਜਾਣਕਾਰੀ ਨਹੀਂ ਹੈ, ਅਤੇ ਉਹ ਦਰਬਾਰ ਸਾਹਿਬ ਜਾਣ ਤੋਂ ਪਹਿਲਾਂ ਦਰਬਾਰ ਸਾਹਿਬ ਬਾਰੇ, ਅੰਮ੍ਰਿਤਸਰ ਬਾਰੇ ਅਤੇ ਸਿੱਖ ਧਰਮ ਬਾਰੇ ਮੁੱਢਲੀ ਜਾਣਕਾਰੀ ਲੈ ਕੇ ਅੰਦਰ ਜਾਣਗੇ। ਸੋ ਇਹੋ ਜਿਹੇ ਕੁਛ ਉਪਰਾਲੇ ਜ਼ਰੂਰ ਹੋ ਰਹੇ ਨੇ। ਜਿਹੜਾ ਦਰਬਾਰ ਸਾਹਿਬ ਕੰਪਲੈਕਸ ਦੀ ਤੁਸੀਂ ਗੱਲ ਕੀਤੀ ਹੈ, ਉਹਦੇ ਬਾਰੇ ਥੋੜ੍ਹਾ ਵਿਸਥਾਰ ਵਿੱਚ ਦੱਸੋ ਕਿ ਇਹ ਜਿਹੜਾ ਪਲਾਜ਼ਾ ਹੋਏਗਾ ਇਹਦੇ ਵਿੱਚ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇੱਕ ਐਸਪੈਕਟ ਦੱਸਿਆ ਕਿ ਇਨਫੋਰਮੇਸ਼ਨ ਜਿਹੜੀ ਦਿੱਤੀ ਜਾਏਗੀ, ਹੋਰ ਕਿੰਨਾ ਕੁ ਇਹਦੀ ਸਕੁਏਅਰ ਫੁਟੇਜ ਹੋਏਗੀ, ਕਿੰਨਾ ਕੁ ਤੁਸੀਂ ਡੀਪ ਜਾ ਰਹੇ ਹੋ ਇਹਦੇ ਵਿੱਚ, ਹੋਰ ਕੀ ਕੁਛ ਕਰਨ ਜਾ ਰਹੇ ਹੋ? ਇਹ ਦੇਖੋ ਜੀ, ਇਹ ਤਕਰੀਬਨ 80,000 ਸਕੁਏਅਰ ਫੁੱਟ ਤੋਂ ਲੈ ਕੇ 1,00,000 ਸਕੁਏਅਰ ਫੁੱਟ ਦਾ ਏਰੀਆ ਜਿਹੜਾ ਹੈ ਇਹ ਉਹਦੇ ਅੰਡਰਗਰਾਊਂਡ ਹੋਏਗਾ, ਜਿਹਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਇੰਟਰਪ੍ਰੀਟੇਸ਼ਨ ਸੈਂਟਰ ਹੈ ਇਹ ਕੰਪਲੀਟਲੀ ਇੱਕ ਮਾਡਰਨ ਕਨਸੈਪਟ 'ਤੇ, ਜਿਵੇਂ ਆਡੀਓ ਵਿਜ਼ੂਅਲ ਇਲੈਕਟ੍ਰੋਨਿਕ ਮੀਡੀਆ ਉਹਦੇ ਵਿੱਚ ਯੂਜ਼ ਕੀਤਾ ਜਾਏਗਾ ਟੂ ਐਜੂਕੇਟ ਦ ਵਿਜ਼ਿਟਰਸ ਐਂਡ ਪਿਲਗ੍ਰਿਮਸ ਐਂਡ ਟੂਰਿਸਟਸ, ਅਤੇ ਨਾਲ ਹੀ ਉਹਦੇ ਥੱਲੇ ਇੱਕ ਬਹੁਤ ਵੱਡੀ ਇੱਕ ਪਬਲਿਕ ਲਾਊਂਜ ਹੋਏਗੀ। ਜੋੜਾ ਘਰ ਵੀ ਇਸੇ ਬੇਸਮੈਂਟ ਦੇ ਵਿੱਚ, ਇਸੇ ਕੰਪਲੈਕਸ ਦਾ ਪਾਰਟ ਹੋਏਗਾ, ਜਿਹਨੂੰ ਕਿ ਹੁਣ ਬੜੇ ਨਵੇਂ ਤਰੀਕੇ ਨਾਲ ਬਣਾਇਆ ਗਿਆ ਤਾਂ ਕਿ ਜਿਹੜਾ ਉੱਥੇ ਭੀੜ ਭੜੱਕਾ ਹੁੰਦਾ ਜੋੜਾ ਘਰ ਦੇ ਵਿੱਚ, ਉਹ ਵੀ ਬੜੇ ਸੁਚਾਰੂ ਤਰੀਕੇ ਨਾਲ ਜਿਹੜੇ ਜੋੜੇ ਲਾਉਣ ਵਾਲੇ ਨੇ ਇੱਕ ਪਾਸੇ ਜਾਣਗੇ, ਜੋੜੇ ਲੈਣ ਵਾਲੇ ਜਿਹੜੇ ਨੇ ਉਹ ਇੱਕ ਪਾਸੇ ਆਉਣਗੇ। ਸੋ ਇਹੋ ਜਿਹੀਆਂ ਕੁਛ ਬੇਸਿਕ ਫੈਸਿਲਿਟੀਜ਼ ਦਾ ਧਿਆਨ ਰੱਖਿਆ ਗਿਆ ਉਹਦੇ ਵਿੱਚ। ਸੋ ਸੈਕਿੰਡਲੀ ਇਹ ਹੈ ਕਿ ਜਿਵੇਂ ਕਿ ਜਦੋਂ ਤੁਸੀਂ ਇੱਕ ਪਹੁੰਚਦੇ ਹੋ ਕਿਸੇ ਵੀ ਇੰਟਰਨੈਸ਼ਨਲ, ਜਿਵੇਂ ਇਹਦੀ ਇੱਕ ਪ੍ਰਤਿਭਾ ਹੈਗੀ ਹੈ ਦਰਬਾਰ ਸਾਹਿਬ ਦੀ ਜਿਹੜੀ ਮਾਨਤਾ ਹੈ, ਅਤੇ ਇੱਕ ਉਹ ਤੁਹਾਨੂੰ ਸੈਂਸ ਆਫ ਅਰਾਈਵਲ ਹੋਣੀ ਚਾਹੀਦੀ ਹੈ ਕਿ ਹਾਂ ਵੀ ਅਸੀਂ ਇੱਥੇ ਪਹੁੰਚ ਗਏ ਹਾਂ। ਸੋ ਇਹ ਪਲਾਜ਼ਾ ਜਿਹੜਾ ਜਦੋਂ ਬਣੇਗਾ ਇਹ ਉਸ ਸੈਂਸ ਆਫ ਅਰਾਈਵਲ ਨੂੰ ਹਾਈਟਨ ਕਰਨ ਲਈ ਇੱਕ ਬਹੁਤ ਵੱਡੀ ਦੇਣ ਹੋਏਗੀ ਕਿ ਯੈਸ ਵੀ ਹੈਵ ਅਰਾਈਵਡ ਦੇਅਰ। ਨਹੀਂ ਤਾਂ ਕੀ ਹੁੰਦਾ ਸੀ ਕਿ ਤੁਸੀਂ ਗਲੀਆਂ ਬਾਜ਼ਾਰਾਂ 'ਚੋਂ ਨਿਕਲਦੇ ਤੁਹਾਨੂੰ ਪਤਾ ਨਹੀਂ ਸੀ ਲੱਗਦਾ ਕਿ ਤੁਸੀਂ ਕਦੋਂ ਉੱਥੇ ਪਹੁੰਚੇ ਅਤੇ ਕਦੋਂ ਤੁਸੀਂ ਅੰਦਰ ਚਲੇ ਗਏ। ਸੋ ਇਹ ਇੱਕ ਅਚੀਵਮੈਂਟ ਹੋਏਗੀ ਕਿ ਵੈਨ ਯੂ ਅਰਾਈਵ ਦੇਅਰ ਅਤੇ ਇਟ ਵਿਲ ਬੀ ਲਾਈਕ ਹੈਵਿੰਗ ਅਰਾਈਵਡ ਵਾਲੀ ਜਿਹੜੀ ਫੀਲਿੰਗ ਹੈ ਉਹ ਉੱਥੇ ਜ਼ਰੂਰ ਆਏਗੀ। ਡਾਕਟਰ ਸਾਹਿਬ, ਐਜ਼ ਯੂ ਸੈਡ ਕਿ ਸੈਂਸ ਆਫ ਅਰਾਈਵਲ ਜਿਹੜੀ ਹੈ, ਕਿਉਂਕਿ ਦਰਬਾਰ ਸਾਹਿਬ ਜਿਹੜੀ ਇੰਪੋਰਟੈਂਸ ਹੈਗੀ ਹੈ, ਲੇਕਿਨ ਇਸ ਸਮੇਂ ਜੋ ਉੱਥੇ ਟ੍ਰੈਫਿਕ ਕਿਓਸ ਹੁੰਦਾ ਹੈ ਅਤੇ ਜਿਸ ਤਰੀਕੇ ਦਾ ਕਿਓਸ ਇਸ ਸਮੇਂ ਦਰਬਾਰ ਸਾਹਿਬ ਦੇ ਆਲੇ ਦੁਆਲੇ ਬਣਿਆ ਪਿਆ, ਉਸਨੂੰ ਮੁੱਖ ਰੱਖਦੇ ਹੋਏ ਕੀ ਕੁਛ ਪਾਰਕਿੰਗ ਦਾ ਵੀ ਕੁਛ ਇਸ ਪਲਾਜ਼ਾ ਦੇ ਵਿੱਚ ਕੰਪਲੈਕਸ ਦੇ ਵਿੱਚ ਕੋਈ ਅੰਡਰਗਰਾਊਂਡ ਪਾਰਕਿੰਗ ਵੀ ਸੋਚ ਰਹੇ ਹੋ ਤੁਸੀਂ, ਜਾਂ ਕਿਸੇ ਹੋਰ ਤਰੀਕੇ ਨਾਲ ਕਿ ਕੁਛ ਕੋਈ ਡੈਕੋਰਮ ਮੇਨਟੇਨ ਕੀਤਾ ਜਾਏ ਅਤੇ ਕੋਈ ਸੈਂਸ ਆਫ ਬਿਲੋਂਗਿੰਗਨੈਸ ਜਿਹੜੀ ਹੈ, ਇੱਥੇ ਕੋਈ ਆਏ ਤਾਂ ਉਸਨੂੰ ਪਤਾ ਹੋਏ ਕਿ ਜੀ ਇਹ ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਜੀ ਮੱਕਾ ਫੋਰ ਦ ਮੁਸਲਿਮ, ਸੋ ਸਿਮਿਲਰਲੀ ਗੋਲਡਨ ਟੈਂਪਲ ਇਜ਼ ਦ ਮੱਕਾ ਆਫ ਦ ਸਿੱਖਸ। ਦੇਖੋ, ਸਾਡਾ ਤਾਂ ਇਹ ਅਸੀਂ ਚਾਹੁੰਦੇ ਹਾਂ ਕੋਨਸੈਪਟ ਜਿਹੜਾ ਲੈ ਕੇ ਚੱਲੇ ਹਾਂ, ਜੋ ਅਸੀਂ ਵੀ ਇਹਨੂੰ ਕਿਹਾ ਸੀ ਕਿ ਇੱਕ ਸਾਡੀ ਸੋਸਾਇਟੀ ਦੇ ਵਿੱਚ ਇਹ ਆ ਗਿਆ ਕਿ ਸਾਡੀ ਜਿਹੜੀ ਕਾਰ ਹੈ ਉਹ ਹਰ ਜਗ੍ਹਾ ਦੇ ਡੋਰ ਸਟੈਪ 'ਤੇ ਜਾਣੀ ਚਾਹੀਦੀ ਹੈ, ਵਿਚ ਇਜ਼ ਅ ਰੋਂਗ ਥਿੰਗ। ਮੈਨੂੰ ਲੱਗਦਾ ਹੈ ਕਿ ਇਹ ਸਾਨੂੰ ਵੈਸਟ ਤੋਂ ਸਿੱਖਣਾ ਚਾਹੀਦਾ, ਖਾਸ ਤੌਰ 'ਤੇ ਯੂਰਪ ਵਿੱਚ, ਜਿਨ੍ਹਾਂ 'ਚ ਉਹਨਾਂ ਨੇ ਜਿੰਨੇ ਵੀ ਉਹਨਾਂ ਦੇ ਇਹੋ ਜਿਹੇ ਸਿਟੀਜ਼ ਨੇ ਜਿਵੇਂ ਵੈਟੀਕਨ ਸਿਟੀ ਹੈ, ਜਾਂ ਉੱਥੇ ਉਹਨਾਂ ਨੇ ਇਹ ਜਿਹੜੀਆਂ ਅੰਦਰਲੀਆਂ ਹਿਸਟੋਰਿਕ ਕੋਰਸ ਨੇ, ਰਿਲੀਜੀਅਸ ਕੋਰਸ ਨੇ, ਉਹਨਾਂ ਨੂੰ ਪੈਡਸਟਨਾਈਜ਼ ਕਰ ਦਿੱਤਾ। ਉੱਥੇ ਉਹ ਕਾਰਾਂ ਜਾਣ ਦਾ ਕੋਈ ਮਤਲਬ ਨਹੀਂ ਬਣਦਾ, ਕਿਉਂਕਿ ਆਲਰੇਡੀ ਇੱਕ ਸਾਰਾਗੜੀ ਪਾਰਕਿੰਗ ਕੰਪਲੈਕਸ ਬਣ ਚੁੱਕਿਆ ਹੈ, ਜਿੱਥੋਂ ਕਿ ਦਰਬਾਰ ਸਾਹਿਬ ਦੀ ਦੂਰੀ ਸਿਰਫ 200 ਮੀਟਰ ਹੈ। ਔਰ ਮੇਰੇ ਖਿਆਲ ਇੰਨਾ ਕੁ ਉਪਰਾਲਾ, ਜੇ ਅਸੀਂ ਇੰਨੇ ਦੂਰੋਂ ਦੇਸ਼ਾਂ ਵਿਦੇਸ਼ਾਂ 'ਚੋਂ ਆਉਂਦੇ ਹਾਂ ਅਤੇ ਉੱਥੇ 200 ਮੀਟਰ ਚੱਲਣ ਲਈ ਸਾਨੂੰ ਔਖ ਮਹਿਸੂਸ ਨਹੀਂ ਹੋਣੀ ਚਾਹੀਦੀ। ਸੋ ਮੈਨੂੰ ਲੱਗਦਾ ਹੈ ਕਿ ਇੱਕ ਪਾਰਕਿੰਗ ਦੀ ਅਸੀਂ ਪ੍ਰੋਵਿਜ਼ਨ ਤਾਂ ਕੀਤੀ ਹੈ ਉੱਥੇ ਬੇਸਮੈਂਟ 'ਚ, ਉਹ ਸਿਰਫ VIP ਪਾਰਕਿੰਗ ਦੀ ਪ੍ਰੋਵਿਜ਼ਨ ਹੈ, ਵੀ ਜੇ ਕੋਈ ਖਾਸ ਮੌਕੇ 'ਤੇ ਕੋਈ VIP ਕਿਸੇ ਨੇ ਆਉਣਾ ਹੈ ਜਿਹਦੇ ਲਈ ਸਿਕਿਉਰਿਟੀ ਕਰਕੇ ਇਹ ਜ਼ਰੂਰੀ ਹੈ ਕਿ ਉਹਨੂੰ ਉੱਥੇ ਤੱਕ ਪਹੁੰਚਾਉਣਾ ਪਏਗਾ, ਸਿਰਫ VIP ਪਾਰਕਿੰਗ ਦੀ ਉੱਥੇ ਪ੍ਰੋਵਿਜ਼ਨ ਕੀਤੀ ਹੈ, ਜਦਕਿ ਆਮ ਜਨਤਾ ਲਈ ਜਿਹੜੀ ਪਾਰਕਿੰਗ ਦੀ ਪ੍ਰੋਵਿਜ਼ਨ ਹੈ ਉਹ ਸਾਰਾਗੜੀ ਕੰਪਲੈਕਸ ਦੇ ਵਿੱਚ ਕਾਫੀ ਵੱਡੀ ਆਲਰੇਡੀ ਕਰ ਦਿੱਤੀ ਗਈ ਹੈ। ਇਹਦੇ ਨਾਲ ਜੁੜਦੀ ਗੱਲ ਸਗੋਂ ਮੈਂ ਹੋਰ ਕਹਿਣੀ ਚਾਹਾਂਗਾ, ਜਿਹੜਾ ਕਿ ਇੱਕ ਅੱਜ ਕੱਲ੍ਹ ਬੜਾ ਪਾਪੂਲਰ ਪ੍ਰੋਜੈਕਟ ਹੈ, ਵਿਚ ਇਜ਼ ਬੀਂਗ ਪ੍ਰੋਪੇਗੇਟਡ ਬਾਏ ਪੰਜਾਬ ਗਵਰਨਮੈਂਟ ਓਨਲੀ, ਵਿਚ ਪ੍ਰੋਫੈਸ਼ਨਲੀ ਆਈ ਡੋਂਟ ਪਰਸਨਲੀ ਐਗਰੀ ਟੂ, ਉਹ ਹੈਗਾ ਪੋਡਸ, ਸਕਾਈਵੇ 'ਤੇ ਪੋਡਸ ਨੂੰ ਲਿਜਾਣ ਵਾਲਾ ਪ੍ਰੋਜੈਕਟ। ਮੈਂ ਪਰਸਨਲੀ ਇਹ ਫੀਲ ਕਰਦਾ ਕਿ ਇਹ ਪ੍ਰੋਜੈਕਟ ਜਿਹੜਾ ਹੈ ਇਹ ਦਰਬਾਰ ਸਾਹਿਬ ਦੀ ਖੂਬਸੂਰਤੀ ਨੂੰ ਵਧਾਏਗਾ ਨਹੀਂ, ਠੀਕ ਹੈ ਤੁਹਾਡੀ ਮੂਵਮੈਂਟ ਤਾਂ ਜ਼ਰੂਰ ਫੈਸਿਲੀਟੇਟ ਕਰ ਦੇਗਾ, ਪਰ ਉਹਦੇ ਹੋਰ ਵੀ ਬੜੇ ਤਰੀਕੇ ਨੇ ਫੈਸਿਲੀਟੇਟ ਕਰਨ ਦੇ, ਜਿਹੜੇ ਕਿ ਸਰਫੇਸ ਟਰਾਂਸਪੋਰਟ ਨਾਲ ਵੀ ਪੂਰੇ ਕੀਤੇ ਜਾ ਸਕਦੇ ਨੇ। ਪਰ ਇਹ ਸਕਾਈਵੇ ਜਦੋਂ ਅਸੀਂ ਲਾਵਾਂਗੇ, ਇਹ ਜਿਹੜਾ ਵਰਲਡ ਸਿਟੀ ਹੈ, ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਇਕੱਲਾ ਦਰਬਾਰ ਸਾਹਿਬ ਜਿਹੜਾ ਹੈ
ਉਹਦੀ ਇੰਪੋਰਟੈਂਸ ਹੀ ਨਹੀਂ ਹੈ। ਗੁਰੂ ਰਾਮਦਾਸ ਜਿਹੜੇ ਸਾਡੇ ਚੌਥੇ ਪਾਤਸ਼ਾਹ ਨੇ ਸਿਰਫ ਦਰਬਾਰ ਸਾਹਿਬ ਦੀ ਨੀਂਹ ਨਹੀਂ ਸੀ ਰੱਖੀ, ਉਹਨਾਂ ਨੇ ਅੰਮ੍ਰਿਤਸਰ ਸ਼ਹਿਰ ਨੂੰ ਵੀ ਨਾਲ ਵਸਾਇਆ ਸੀ ਅਤੇ ਅੰਮ੍ਰਿਤਸਰ ਸ਼ਹਿਰ ਦੀ ਵੀ ਉਨੀ ਕੁ ਸੈਂਕਟਿਟੀ ਹੈ ਜਿੰਨੀ ਕੁ ਦਰਬਾਰ ਸਾਹਿਬ ਦੀ ਸੈਂਕਟਿਟੀ ਹੈ। ਸਾਨੂੰ ਗੱਲ ਧਿਆਨ 'ਚ ਰੱਖਣੀ ਚਾਹੀਦੀ ਹੈ। ਅਤੇ ਜਿਹੜਾ ਪੌੜਸ ਵਾਲਾ ਪ੍ਰੋਜੈਕਟ ਹੈ, ਜਦੋਂ ਇਹਨੂੰ ਅਸੀਂ ਵਰਲਡ ਸਿਟੀ ਦੇ ਵਿੱਚੋਂ ਜਾਂ ਪੁਰਾਣੇ ਅੰਮ੍ਰਿਤਸਰ ਦੇ ਸ਼ਹਿਰ ਦੇ ਵਿੱਚੋਂ ਲੈ ਕੇ ਜਾਵਾਂਗੇ ਅਤੇ ਇਹ ਡੈਫੀਨੇਟਲੀ ਉਹਦੀ ਖੂਬਸੂਰਤੀ ਨੂੰ, ਉਹਦੀ ਟ੍ਰੈਡੀਸ਼ਨਲ ਦਿੱਖ ਨੂੰ, ਉਹਦੀ ਟ੍ਰੈਡੀਸ਼ਨਲ ਹੈਰੀਟੇਜ ਨੂੰ ਬਚ ਲਾਏਗਾ। ਸਾਨੂੰ ਇਹਦੇ ਤੋਂ ਵੀ ਗੁਰੇਜ਼ ਕਰਨਾ ਚਾਹੀਦਾ ਔਰ ਵੀ ਸ਼ੁੱਡ ਮੂਵ ਮੋਰ ਟੂਵਰਡਸ ਪੈਡੈਸਟਰੀਨਾਈਜ਼ੇਸ਼ਨ ਇਨਸਟੈਡ ਆਫ ਮੇਕਿੰਗ ਕਾਰਸ ਰੀਚ The accessible right to the end yes, but yes. unfortunately eh hi itho da jada system hai jehde VIPs di vi gal kiti ke har ek koi itthe VIP ban janda hai eh sab to vadi ek sab to vadi soch hai bahar illa ne chote ji break wapas aavange te hor jehde projects initiate kite ja rahe ne jide naal ke kuch na kuch Sikh heritage nu ujagar kita ja raha hai te khas taur te ki lokan vich vi aisi koi soch aa rahi hai ede bare gal baat karne is break to baad ਘਰ ਇੱਕ ਐਸੀ ਥਾਂ ਹੁੰਦੀ ਹੈ ਜਿੱਥੇ ਹਰ ਕੋਈ ਆਪਣੀ ਨਿੱਜੀ ਜ਼ਿੰਦਗੀ ਦੇ ਸੁਨਹਿਰੀ ਪਲ ਯਾਦ ਰੱਖਦਾ ਹੈ। ਉਹ ਜਗ੍ਹਾ ਜਿੱਥੇ ਉਹ ਰਹਿੰਦਾ ਹੈ ਤੇ ਪਿਆਰ ਭਰਿਆ ਜੀਵਨ ਬਤੀਤ ਕਰਦਾ ਹੈ। ਇਹ ਗੱਲਾਂ ਤਾਂ ਹੀ ਪੂਰੀਆਂ ਹੁੰਦੀਆਂ ਨੇ ਜਦ ਕਿਸੇ ਜਗ੍ਹਾ ਨੂੰ ਸਜੇ ਹੋਏ ਘਰ 'ਚ ਬਦਲਿਆ ਜਾਵੇ। ਨਵੇਂ ਘਰਾਂ ਨੂੰ ਫਰੇਮਿੰਗ ਤੋਂ ਲੈ ਕੇ ਫਿਨਿਸ਼ਿੰਗ ਤੱਕ, ਡਰੇਪਰੀ ਪੇਂਟਿੰਗਸ ਤੋਂ ਲੈ ਕੇ ਡੈਕੋਰੇਸ਼ਨ ਅਸੈਸਰੀਜ਼ ਤੱਕ, ਤੁਸੀਂ SK ਹੋਮ ਡਿਜ਼ਾਈਨਸ ਦੀਆਂ ਪ੍ਰੋਫੈਸ਼ਨਲ ਸਰਵਿਸਿਜ਼ ਲੈ ਕੇ ਆਪਣੇ ਸੁਪਨਿਆਂ ਦੇ ਘਰ ਨੂੰ ਹਕੀਕਤ 'ਚ ਬਦਲ ਸਕਦੇ ਹੋ। ਕੰਟੈਕਟ ਕਰੋ ਸੰਦੀਪ ਕੌਰ 604-825-9295। ਸੋ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ ਜੀ ਆਪ ਸਭ ਦਾ ਅੱਜ ਦੇ ਇਸ ਪ੍ਰੋਗਰਾਮ ਵਿੱਚ। ਬ੍ਰੇਕ ਤੋਂ ਪਹਿਲਾਂ ਅਸੀਂ ਸੁਣਿਆ ਡਾਕਟਰ ਸਰਬਜੋਤ ਸਿੰਘ ਬਹਿਲ ਨੂੰ, ਜਿਹੜੇ ਕਿ ਸਾਨੂੰ ਦੱਸ ਰਹੇ ਸੀ ਕਿ ਦਰਬਾਰ ਸਾਹਿਬ ਦੇ ਆਲੇ ਦੁਆਲੇ ਕਿਸ ਤਰ੍ਹਾਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਸਾਡਾ ਆਰਕੀਟੈਕਚਰ ਜੋ ਹੈ ਪੁਰਾਣਾ ਉਸਨੂੰ ਪ੍ਰਿਜ਼ਰਵ ਵੀ ਕੀਤਾ ਜਾ ਸਕੇ ਅਤੇ ਨਾਲ ਇੰਟੀਗ੍ਰੇਟ ਵੀ ਕੀਤਾ ਜਾ ਸਕੇ ਨਵੇਂ ਸਿਸਟਮ ਨਾਲ। ਪਰ ਨਾਲ ਹੀ ਕਿਸ ਤਰੀਕੇ ਨਾਲ ਆਪਣੇ ਕਲਚਰ ਨੂੰ ਥਰੂ ਆਰਕੀਟੈਕਚਰ ਅਸੀਂ ਪ੍ਰਮੋਟ ਕਰ ਸਕਦੇ ਹਾਂ, ਆਓ ਇਸ ਸੰਬੰਧ ਵਿੱਚ ਹੋਰ ਜਾਣਕਾਰੀ ਲੈਣੀ ਹੈ ਡਾਕਟਰ ਸਰਬਜੋਤ ਸਿੰਘ ਬਹਿਲ ਤੋਂ। ਸੋ ਡਾਕਟਰ ਸਾਹਿਬ, ਜਿਸ ਤਰ੍ਹਾਂ ਬ੍ਰੇਕ ਤੋਂ ਪਹਿਲਾਂ ਤੁਸੀਂ ਦੱਸਿਆ ਕਿ ਇਹ ਪੌਡਸ ਦਾ ਜਿਹੜਾ ਹੈਗਾ ਕੋਨਸੈਪਟ ਇਹ ਠੀਕ ਨਹੀਂ ਹੈਗਾ, ਇਹਦੇ ਨਾਲ ਨੁਕਸਾਨ ਹੋ ਸਕਦਾ। ਵਰਲਡ ਸਿਟੀ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਇਹ ਥਾਂ ਜਿਹੜੀ ਹੈਗੀ ਹੈ ਗੁਰੂਆਂ ਪੀਰਾਂ ਦੇ ਛੋਹ ਪ੍ਰਾਪਤ ਇਹ ਧਰਤੀ, ਲੇਕਿਨ ਅੱਜ ਜਿਸ ਤਰੀਕੇ ਨਾਲ ਅਸੀਂ ਵਰਲਡ ਸਿਟੀ ਦਾ ਹਾਲ ਦੇਖ ਰਹੇ ਹਾਂ ਕਿ ਬਾਹਰਾਂ ਜਿਹੜੇ ਗੇਟ ਸੀ ਕੁਛ ਨਜ਼ਰ ਨਹੀਂ ਆਉਂਦਾ ਆਰਕੀਟੈਕਚਰ ਜਿਸ ਨਾਲ ਕਿ ਉਹ ਸਿੱਖ ਹੈਰੀਟੇਜ ਜਾਂ ਗਲੋਰੀ ਜਿਹੜੀ ਸੀ ਉਸਨੂੰ ਕੋਈ ਰਿਫਲੈਕਟ ਕਰ ਸਕੇ। ਇਹਦੇ ਬਾਰੇ ਕੁਛ ਤੁਹਾਡੇ ਡਿਪਾਰਟਮੈਂਟ ਨੇ ਜਾਂ ਸਰਕਾਰ ਨੇ ਕੁਛ ਸੋਚਿਆ? ਦੇਖੋ, ਅਸੀਂ ਡਿਪਾਰਟਮੈਂਟ ਵੱਲੋਂ ਤਾਂ ਇਹ ਚੀਜ਼ਾਂ ਹਾਈਲਾਈਟ ਕਰਦੇ ਰਹੇ ਹਾਂ ਗਾਹੇ ਬਗਾਹੇ ਕਿ ਜਿਹੜਾ ਵਰਲਡ ਸਿਟੀ ਹੈ ਇਹਨੂੰ ਇੱਕ ਤਰ੍ਹਾਂ ਨਾਲ ਸਾਨੂੰ ਇਹੋ ਜਿਹਾ ਸਟੇਟਸ ਦੇਣਾ ਚਾਹੀਦਾ ਹੈ ਕਿ ਇਹ ਇੱਕ ਹੈਰੀਟੇਜ ਸਿਟੀ ਦੇ ਤੌਰ 'ਤੇ ਸਾਨੂੰ ਮੰਨ ਕੇ ਚੱਲਣਾ ਚਾਹੀਦਾ। ਅਤੇ ਇਕੱਲਾ ਦਰਬਾਰ ਸਾਹਿਬ ਹੀ ਨਹੀਂ ਬਲਕਿ ਪੂਰੇ ਦਾ ਪੂਰਾ ਗੁਰੂ ਰਾਮਦਾਸ ਦੀ ਨਗਰੀ ਅੰਮ੍ਰਿਤਸਰ ਸ਼ਹਿਰ ਨੂੰ ਹੀ ਸਾਨੂੰ ਇੱਕ ਹੈਰੀਟੇਜ ਸਿਟੀ ਦਾ ਸਟੇਟਸ ਦੇਣਾ ਚਾਹੀਦਾ। ਇਹਦੇ ਬਾਰੇ ਕਾਫੀ ਵਾਰੀ ਗੱਲਬਾਤ ਹੁੰਦੀ ਰਹੀ ਹੈ, ਥੋੜ੍ਹੇ ਬਹੁਤ ਉਪਰਾਲੇ ਜ਼ਰੂਰ ਹੋਣੇ ਸ਼ੁਰੂ ਹੋਏ ਨੇ, ਭਾਵੇਂ ਦੇ ਆਰ ਸਮਾਲ ਐਫਰਟਸ ਬਟ ਸਮਥਿੰਗ ਇਜ਼ ਸਟਾਰਟਡ ਮੂਵਿੰਗ। ਜਿਵੇਂ ਰਾਮਬਾਗ ਗੇਟ ਹੈ ਉਹਦੀ ਆਲਰੇਡੀ ਪ੍ਰਜ਼ਰਵੇਸ਼ਨ ਜਿਹੜੀ ਹੈ ਉਹ ਕੀਤੀ ਜਾ ਚੁੱਕੀ, ਜਿਹੜਾ ਕਿ ਇੱਕੋ ਸਰਵਾਈਵਿੰਗ ਗੇਟ ਹੈ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ ਬਣਿਆ ਸੀ, ਕਿਉਂਕਿ ਬਾਕੀ ਜਿੰਨੇ ਵੀ ਗੇਟ ਨੇ ਅਤੇ ਜਿੰਨੀ ਵੀ ਦੀਵਾਰ ਹੈ ਉਹ ਪੁਰਾਣੀ ਜਿਹੜੀ ਸੀ ਉਹ ਅੰਗਰੇਜ਼ਾਂ ਦੇ ਵੇਲੇ ਢਾਹ ਕੇ ਅਤੇ ਦੁਬਾਰਾ ਬਣਾ ਦਿੱਤੀ ਗਈ ਸੀ। ਸੋ ਉਹ ਇੱਕ ਉਹੀ ਸਰਵਾਈਵਿੰਗ ਗੇਟ ਹੈ ਰਾਮਬਾਗ ਗੇਟ, ਉਹਦੀ ਪ੍ਰਜ਼ਰਵੇਸ਼ਨ ਬਾਰੇ ਕੁਛ ਕੰਮ ਹੋਇਆ ਹੈ। ਉਸੇ ਤਰ੍ਹਾਂ ਰਾਮਬਾਗ ਜਿਹਨੂੰ ਅਸੀਂ ਕੰਪਨੀ ਬਾਗ ਦੇ ਤੌਰ 'ਤੇ ਜਾਣਦੇ ਹਾਂ ਉਹਦੇ ਅੰਦਰ ਕੰਜ਼ਰਵੇਸ਼ਨ ਦਾ ਕੰਮ ਚੱਲ ਰਿਹਾ, ਉਹ ਵੀ ਪੰਜਾਬ ਸਰਕਾਰ ਦਾ ਇੱਕ ਪ੍ਰੋਜੈਕਟ ਹੈ ਔਰ ਉਹ ਵੀ ਆਪਣਾ ਚੱਲ ਤਾਂ ਸਲੋ ਪੇਸ 'ਤੇ ਰਿਹਾ, ਲੋਕਾਂ ਨੂੰ ਮੁਸ਼ਕਿਲ ਵੀ ਆ ਰਹੀ ਹੈ ਪਰ ਕਿਉਂਕਿ ਕੰਜ਼ਰਵੇਸ਼ਨ ਦੇ ਪ੍ਰੋਜੈਕਟ ਜਿਹੜੇ ਨੇ ਉਹ ਬੜੇ ਧਿਆਨ ਨਾਲ ਅਤੇ ਬੜੇ ਆਰਾਮ ਨਾਲ ਕਰਨ ਵਾਲੇ, ਇਹ ਕੋਈ ਨਵੀਂ ਕੰਸਟਰਕਸ਼ਨ 'ਤੇ ਹੈ ਨਹੀਂ। ਸੋ ਪੀਪਲ ਸ਼ੁੱਡ ਅੰਡਰਸਟੈਂਡ ਦੈਟ ਇਟ ਟੇਕਸ ਟਾਈਮ ਟੂ ਪ੍ਰਿਜ਼ਰਵ ਹੈਰੀਟੇਜ, ਉਹ ਜਿਹੜੀ ਹੈ ਸੈਂਸਿਟੀਵਿਟੀ ਅਤੇ ਅਵੇਅਰਨੈਸ ਚਾਹੀਦੀ ਹੈ। ਇੱਕ ਉਹ ਪ੍ਰੋਜੈਕਟ ਵੀ ਇੱਥੇ ਹੋ ਰਿਹਾ। ਬਾਕੀ ਜਿਵੇਂ ਟਾਊਨ ਹਾਲ ਹੈ ਉਹਨੂੰ ਮਿਊਜ਼ੀਅਮ ਕਨਵਰਟ ਕਰਨ ਦਾ ਇੱਕ ਪ੍ਰੋਜੈਕਟ ਜਿਹੜਾ ਉਹ ਵੀ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਹੋਇਆ ਹੈ ਕਿ ਉੱਥੇ ਜਿੰਨੇ ਵੀ ਕਾਰਪੋਰੇਸ਼ਨ ਦੇ ਆਫਿਸਿਸ ਅਤੇ ਪੁਲਿਸ ਦੇ ਆਫਿਸਿਸ ਨੇ ਉਹ ਉੱਥੋਂ ਰੀਲੋਕੇਟ ਕਰ ਰਹੇ ਨੇ ਆਊਟਸਾਈਡ ਦਾ ਵਰਲਡ ਸਿਟੀ, ਤਾਂ ਕਿ ਇੱਕ ਤਾਂ ਅੰਦਰ ਕੰਜੈਸ਼ਨ ਘਟੇ, ਕਿਉਂਕਿ ਇਸ ਲਈ ਕਾਰਪੋਰੇਸ਼ਨ ਦਾ ਜਿਹਨੂੰ ਵੀ ਕੰਮ ਹੁੰਦਾ ਉਹ ਸਾਰੀ ਸਾਰੀ ਦੁਨੀਆ ਉੱਥੇ ਅੰਦਰ ਜਾਂਦੀ ਹੈ ਟਾਊਨ ਹਾਲ 'ਤੇ। ਜੋ ਟਾਊਨ ਹਾਲ ਦੀ ਬਿਲਡਿੰਗ, ਕਿਉਂਕਿ ਉਹ ਵੀ ਭਾਵੇਂ ਇੱਕ ਕਲੋਨੀਅਲ ਬਿਲਡਿੰਗ ਹੈ ਉਹਨੂੰ ਇੱਕ ਹੈਰੀਟੇਜ ਬਿਲਡਿੰਗ ਦੇ ਤੌਰ 'ਤੇ ਮੰਨ ਕੇ ਉਹਦੇ ਵਿੱਚ ਇੱਕ ਮਿਊਜ਼ੀਅਮ ਜਾਂ ਕਲਚਰਲ ਰਿਸੋਰਸ ਸੈਂਟਰ ਜਿਹੜਾ ਉਹ ਖੋਲ੍ਹਿਆ ਜਾ ਰਿਹਾ ਹੈ। ਸੋ ਇੱਕ ਇੱਕ ਹੈਰੀਟੇਜ ਵਾਕ ਦਾ ਵੀ ਮੈਂ ਜ਼ਿਕਰ ਕਰਨਾ ਚਾਹਾਂਗਾ, ਇੱਕ ਹੈਰੀਟੇਜ ਵਾਕ ਦਾ ਵੀ ਪ੍ਰੋਜੈਕਟ ਇਹਨਾਂ ਨੇ ਆਰੰਭਿਆ ਸੀ ਪੰਜਾਬ ਸਰਕਾਰ ਨੇ। ਪ੍ਰੋਜੈਕਟ ਤਾਂ ਹੈਗਾ, ਅਵੇਅਰਨੈਸ ਹੈਗੀ ਹੈ, ਹਾਲਾਂਕਿ ਭਾਵੇਂ ਉਹ ਇੰਨਾ ਸਕਸੈਸਫੁਲ ਨਹੀਂ ਹੋਇਆ ਪਰ ਕੋਸ਼ਿਸ਼ ਚੱਲ ਰਹੀ ਹੈ। ਸੋ ਇਹੋ ਜਿਹੇ ਕੁਛ ਉਪਰਾਲੇ ਹੋ ਰਹੇ ਨੇ ਪਰ ਦੇ ਆਰ ਫਾਰ ਐਂਡ ਵਾਈਡ ਅਪਾਰਟ। ਇੱਕ ਜਿਹੜੀ ਕੰਪ੍ਰੀਹੈਂਸਿਵ ਅਪਰੋਚ ਚਾਹੀਦੀ ਹੈ, ਇੱਕ ਜਿਹੜਾ ਮਾਸਟਰ ਪਲਾਨ ਅਪਰੋਚ ਚਾਹੀਦੀ ਹੈ, ਉਹ ਨਹੀਂ ਬਣ ਰਹੀ ਹੈਗੀ।
ਉਹਦੇ ਵਾਸਤੇ ਜਿਸ ਤਰ੍ਹਾਂ ਐਜ਼ ਐਨ ਆਰਕੀਟੈਕਚਰ ਤਾਂ ਤੁਸੀਂ ਫੀਲ ਕਰਦੇ ਹੋ ਕਿ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਬਟ ਵਾਟ ਅਬਾਊਟ ਦ ਕਾਮਨ ਪਰਸਨ, ਕੀ ਇਹ ਇਸ਼ੂ ਉਹਨਾਂ ਵਾਸਤੇ ਕੋਈ ਪ੍ਰੋਮੀਨੈਂਸ ਰੱਖਦਾ ਹੈਗਾ ਜਾਂ ਇਹ ਜਸਟ ਜਦੋਂ ਕੋਈ ਗੱਲਬਾਤ ਹੁੰਦੀ ਹੈ ਤਾਂ ਗੱਲਾਂ ਹੋ ਜਾਂਦੀਆਂ, ਕੀ ਲੋਕਾਂ ਨੂੰ ਵੀ ਇਸ ਪ੍ਰਤੀ ਕੁਝ ਸੁਚੇਤਤਾ ਵੱਧ ਰਹੀ ਹੈ? ਦੇਖੋ ਲੋਕਾਂ 'ਚ ਵੀ ਜਾਗਰੂਕਤਾ ਆ ਰਹੀ ਹੈ, ਲੋਕਾਂ 'ਚ ਜਾਗਰੂਕਤਾ ਇਸ ਤਰ੍ਹਾਂ ਆ ਰਹੀ ਹੈ ਕਿ ਜਿਵੇਂ ਮੈਂ ਪੋਡਸ ਦੇ ਪ੍ਰੋਜੈਕਟ ਦਾ ਹੀ ਜ਼ਿਕਰ ਕੀਤਾ, ਅਤੇ ਹਰ ਕਿਸੇ ਦੀ ਜਿਹੜੀ ਜਾਗਰੂਕਤਾ ਸਭ ਤੋਂ ਪਹਿਲਾਂ ਰੋਜ਼ੀ ਰੋਟੀ ਦੇ ਮਸਲੇ ਤੋਂ ਸ਼ੁਰੂ ਹੁੰਦੀ ਹੈ, ਅਤੇ ਜੇ ਉਹ ਤੋਂ ਵੀ ਸ਼ੁਰੂ ਹੋ ਜਾਏ ਤਾਂ ਅਗਲੀਆਂ ਗੱਲਾਂ ਆਪਣੇ ਆਪ ਫਿਰ ਨਾਲ ਜੁੜਨੀਆਂ ਸ਼ੁਰੂ ਹੋ ਜਾਂਦੀਆਂ ਨੇ। ਹੁਣ ਜਦ ਪੋਟਸ ਦਾ ਪ੍ਰੋਜੈਕਟ ਹੈ ਜੇ ਹਾਲ ਬਾਜ਼ਾਰ ਦੇ ਵਿੱਚੋਂ ਪਹਿਲਾਂ ਜਿਵੇਂ ਕਿ ਪ੍ਰਪੋਜ਼ ਸੀ, ਹੁਣ ਤਾਂ ਉਹਨੂੰ ਉੱਥੋਂ ਰੀਰੂਟ ਕਰ ਦਿੱਤਾ ਗਿਆ, ਅਤੇ ਓਬਵੀਅਸਲੀ ਜਿਹੜੇ ਉੱਥੇ ਸ਼ੋਪਕੀਪਰਸ ਨੇ ਉਹਨਾਂ ਦਾ ਬਿਜ਼ਨਸ ਇਫੈਕਟ ਹੁੰਦਾ ਸੀ, ਕਿਉਂਕਿ ਜਦੋਂ ਜਿਹੜੀ ਦੁਨੀਆ ਜਾਂ ਪਿਲਗ੍ਰਿਮਸ ਜਾਂ ਜਿਹੜੇ ਆ ਰਹੇ ਨੇ ਉਹ ਉੱਪਰੋਂ ਉੱਪਰੋਂ ਹੀ ਦਰਬਾਰ ਸਾਹਿਬ ਪਹੁੰਚ ਗਏ ਅਤੇ ਉੱਪਰੋਂ ਉੱਪਰੋਂ ਹੀ ਵਾਪਸ ਆ ਗਏ, ਅਤੇ ਥੱਲੇ ਜਿਹੜਾ ਬਾਜ਼ਾਰ ਸੀ ਜਿਹੜਾ ਕਿ ਅਪਰੋਚ ਰੋਡ ਹੈ ਟੂ ਗੋਲਡਨ ਟੈਂਪਲ, ਉੱਥੇ ਜਿਹੜਾ ਨਾਲ ਨਾਲ, ਕਿਉਂਕਿ ਦੇਖੋ ਸਾਡੇ ਹਿੰਦੁਸਤਾਨੀ ਸਮਾਜ ਦੇ ਵਿੱਚ ਜਿਹੜਾ ਧਰਮ ਹੈ ਉਹ ਇਕੱਲਾ ਇੱਕ ਇਹੋ ਜਿਹਾ ਨਹੀਂ ਹੈ ਕਿ ਤੁਸੀਂ ਸੰਡੇ ਤੋਂ ਸੰਡੇ ਚਰਚ ਜਾਣਾ ਹੈ ਅਤੇ ਉਸ ਤੋਂ ਬਾਅਦ ਤੁਸੀਂ ਬਾਕੀ ਹਫ਼ਤਾ ਆਪਣੇ ਕੰਮਾਂ 'ਚ ਰੋਜ਼ ਜਾਣਾ। ਇਹ ਸਾਡੀ ਡੇਲੀ ਲਾਈਫ ਦਾ ਇੱਕ ਬੜਾ ਇੰਪੋਰਟੈਂਟ ਹਿੱਸਾ ਹੈ। ਮੈਨੂੰ ਯਾਦ ਹੈ ਕਿ ਬਚਪਨ 'ਚ ਅਸੀਂ ਜਦੋਂ ਦਰਬਾਰ ਸਾਹਿਬ ਜਾਂਦੇ ਸੀ, ਇਟ ਵਾਜ਼ ਨੋਟ ਓਨਲੀ ਅ ਰਿਲੀਜੀਅਸ ਵਿਜ਼ਿਟ, ਇਟ ਵਾਜ਼ ਆਲਸੋ ਏ ਸੋਸ਼ਲ ਵਿਜ਼ਿਟ। ਅਸੀਂ ਨਾਲ ਉੱਥੋਂ ਕੁਛ ਖਰੀਦਦਾਰੀ ਵੀ ਕਰਦੇ ਸੀ, ਬਲਕਿ ਉਹ ਮੈਨੂੰ ਹਲੇ ਵੀ ਉਹ ਐਂਬੀਅੰਸ ਯਾਦ ਹੈ, ਜਿੱਥੋਂ ਮੈਂ ਹੋਰ ਪਿੱਛੇ ਵੀ ਜਾਣਾ ਚਾਹਾਂਗਾ ਕਿ ਅਸੀਂ ਦਰਬਾਰ ਸਾਹਿਬ ਘੰਟਾ ਘਰ ਚੌਂਕ ਤੋਂ ਜੋੜੇ ਲਾ ਕੇ ਜਾਂਦੇ ਸੀ ਅਤੇ ਅਕਾਲ ਤਖ਼ਤ ਵੱਲੋਂ ਬਾਜ਼ਾਰਾਂ 'ਚ ਚਲੇ ਜਾਂਦੇ ਸੀ, ਉੱਥੋਂ ਆਪਣਾ ਘੁੰਮ ਫਿਰ ਕੇ ਬਾਬਾ ਟਲ ਵੱਲੋਂ ਹੋ ਕੇ ਅੰਦਰ ਆ ਜਾਂਦੇ ਸੀ। ਤਾਂ ਸਿਟੀ ਵਾਜ਼ ਇੰਟੀਗ੍ਰੇਟਡ ਵਿਦ ਦ ਸ਼ਰਾਈਨ, ਦੇਰ ਵਾਜ਼ ਲੋਟ ਆਫ ਕਮਿਊਨੀਕੇਸ਼ਨ ਬਿਟਵੀਨ ਦ ਸਿਟੀ ਐਂਡ ਸ਼ਰਾਈਨ। ਅੱਛਾ, ਉਸ ਤੋਂ ਵੀ ਪਿੱਛੇ ਚਲੇ ਜਾਓ ਅਤੇ ਤੁਸੀਂ ਜਿਹੜਾ ਇਹ ਦਰਬਾਰ ਸਾਹਿਬ ਦੀ ਜਿਹੜੀ ਪਰਿਕਰਮਾ ਹੁਣ ਬਣ ਗਈ ਹੈ, ਚਾਰੋਂ ਪਾਸੇ ਨੂੰ ਬਾਊਂਡਰੀ ਦੇ ਦਿੱਤੀ ਗਈ ਹੈ, ਅਤੇ ਪਹਿਲਾਂ ਤਾਂ ਇਹ ਵੀ ਨਹੀਂ ਸੀ, ਜਿਹੜੇ ਬੁੰਗੇ ਸੀ ਜਿਹੜੇ ਕਿ ਰੈਜੀਡੈਂਸ਼ੀਅਲ ਕੁਆਟਰ ਸੀ ਜਾਂ ਮਿਸਲਾਂ ਦੇ ਸਰਦਾਰਾਂ ਦੇ, ਜਿਹੜੇ ਹੁਣ ਜਿਵੇਂ ਰਾਮਗੜੀਆ ਬੁੰਗਾ ਤਾਂ ਹਲੇ ਵੀ ਉੱਥੇ ਹੈਗਾ, ਉਹ ਬਿਲਕੁਲ ਸਰੋਵਰ ਦੇ ਕੰਢੇ 'ਤੇ ਬਣੇ ਹੋਏ ਸਨ। ਸੋ ਉਸ ਲਈ ਜਿਹੜੀ ਇਹ ਸਾਡਾ ਜਿਹੜਾ ਦਰਬਾਰ ਸਾਹਿਬ ਜਾਂ ਹਰਿਮੰਦਰ ਸਾਹਿਬ ਸੀ, ਇਹ ਇੱਕ ਸ਼ਹਿਰ ਦਾ ਬੜਾ ਇੰਟੈਗਰਲ ਪਾਰਟ ਸੀ। ਹੁਣ ਇਹ ਨਹੀਂ ਕਿ ਜਿਵੇਂ ਵੱਖਰਾ ਜਿਹਾ ਆਸ ਪਾਸ ਉਹ ਗਲਿਆਰਾ ਵੀ ਆ ਗਿਆ ਅਤੇ ਉਹਨੇ ਉਹਦੇ ਨਾਲ ਸ਼ਹਿਰ ਨਾਲ ਉਹਦਾ ਰਿਸ਼ਤਾ ਜਿਹੜਾ ਹੈ ਨਾ ਉਹ ਵਿੱਚ ਇੱਕ ਬਫਰ ਬਣ ਗਿਆ, ਅਤੇ ਹੁਣ ਉਹ ਇੱਕ ਤਰ੍ਹਾਂ ਦਾ ਜਿਹਨੂੰ ਕਹਿੰਦੇ ਨੇ ਸ਼ੋ ਪੀਸ ਦੀ ਤਰ੍ਹਾਂ ਉਹਨੂੰ ਟ੍ਰੀਟ ਕੀਤਾ ਜਾ ਰਿਹਾ, ਅਤੇ ਜਿਹੜਾ ਉਹ ਕੋਨਸੈਪਟ ਹੈ ਅਸੀਂ ਚਾਹੁੰਦੇ ਹਾਂ ਇਹ ਪਲਾਜ਼ਾ ਬਣਾਉਣ ਵਾਲਾ ਵੀ ਕੋਨਸੈਪਟ ਇਹੀ ਹੈ ਕਿ ਇਹਨੂੰ ਇੰਟੀਗ੍ਰੇਟ ਕੀਤਾ ਜਾਏ ਸ਼ਹਿਰ ਨਾਲ, ਇਹਨੂੰ ਐਜ਼ ਇਹ ਨਹੀਂ ਕਿ ਇੱਕ ਸ਼ੋ ਪੀਸ ਬਣ ਕੇ ਰਹਿ ਜਾਏ। ਇਹ ਤੁਸੀਂ ਬੜੀ ਸੋਹਣੀ ਗੱਲ ਕੀਤੀ ਕਿ ਗਲਿਆਰਾ ਸਕੀਮ ਜਿਹੜੀ ਹੈਗੀ ਸੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਉਹ ਇੱਕ ਇੰਟੈਗਰਿਟੀ ਜਿਹੜੀ ਹੈਗੀ ਸੀ, ਇੰਟੈਗਰਲ ਇੱਕ ਐਸਪੈਕਟ ਜਿਹੜਾ ਹੈਗਾ ਸੀ, ਉਸ ਤੋਂ ਇਹ ਸਾਈਡ ਲਾਈਨ ਹੋ ਗਿਆ। ਪਰ ਹੁਣ ਜਿਹੜਾ ਕੁਛ ਗਲਿਆਰਾ ਜਦੋਂ ਬਣਿਆ ਉਸ ਤੋਂ ਬਾਅਦ ਬਿਊਟੀਫਿਕੇਸ਼ਨ ਹੋਈ ਹੈਗੀ ਹੈ, ਇਹ ਜਿਹੜਾ ਹੁਣ ਤੁਸੀਂ ਨਵਾਂ ਪ੍ਰੋਜੈਕਟ ਜਿਹੜਾ ਲੈ ਕੇ ਆ ਰਹੇ ਹੈਗੇ ਹੋ, ਜਿਹਦੇ ਵਿੱਚ ਕਿ ਅਗੇਨ ਗੋਲਡਨ ਟੈਂਪਲ ਦੇ ਸਾਹਮਣੇ ਜਿਹੜੀ ਥਾਂ ਸੀ, ਇਹਦੇ ਵਿੱਚ ਹੁਣ ਉੱਥੇ ਤੁਸੀਂ ਜਿਸ ਤਰ੍ਹਾਂ ਪਹਿਲਾਂ ਦੱਸਿਆ ਬ੍ਰੇਕ ਤੋਂ ਪਹਿਲਾਂ ਜੇ ਤੁਸੀਂ ਕੁਝ ਇਨੀਸ਼ੀਏਟਿਵਸ ਲੈ ਰਹੇ ਹੋ ਜਿਹਦੇ ਨਾਲ ਕਿ ਦੁਬਾਰਾ ਕੁਝ ਰਿਵਾਈਵਲ ਹੋ ਸਕੇ ਆਪਣੇ ਉਸ ਕਲਚਰ ਦੀ, ਇਹਦੇ ਬਾਰੇ ਦੱਸੋ ਕਿ ਲੋਕਾਂ ਦੇ ਵਿੱਚ ਕੀ ਆਮ ਰਾਏ ਹੈਗੀ ਹੈ, ਕੀ ਅਜੇ ਵੀ ਸਰਕਾਰ ਵੱਲੋਂ ਕੁਝ ਹੋਰ ਗੱਲਾਂ ਚੱਲ ਰਹੀਆਂ ਸੀ ਕਿ ਹੋਰ ਐਕਸਪੈਂਡ ਕੀਤਾ ਜਾਏ, ਕੁਝ ਹੋਰ ਥਾਂ ਲੈ ਲਈ ਜਾਏ ਅਤੇ ਉਸਨੂੰ ਹੋਰ ਬਿਊਟੀਫਾਈ ਕੀਤਾ ਜਾਏ, ਕੀ ਅਜੇ ਹੁਣ ਪੰਜਾਬ ਗਵਰਨਮੈਂਟ ਦੀ ਜਾਂ ਕੋਈ ਸੈਂਟਰਲ ਗਵਰਨਮੈਂਟ ਦਾ ਕੋਈ ਹੈਗਾ ਇਸ ਪ੍ਰਤੀ? ਨਹੀਂ, ਹੁਣ ਮੇਰੇ ਖਿਆਲ ਇਹ ਫਾਈਨਲ ਫੇਜ਼ ਹੈ ਜਿਹੜਾ ਪਲਾਜ਼ਾ ਬਣ ਰਿਹਾ। ਇਸ ਤੋਂ ਇਲਾਵਾ ਵੈਸੇ ਕਈ ਵਾਰੀ ਇਹ ਗੱਲ ਸੁਣਨ 'ਚ ਜ਼ਰੂਰ ਆਈ ਹੈ ਕਿ ਜਿਵੇਂ ਕਟੜਾ ਆਲੂ ਵਾਲੀਆ ਵਾਲਾ ਜਿਹੜਾ ਉਹਦਾ ਸਾਰਾ ਏਰੀਆ ਹੈ ਉਹਨੂੰ ਵੀ ਲੈ ਲਿੱਤਾ ਜਾਵੇ ਅਤੇ ਹੋਰ ਕਲੀਅਰੈਂਸ ਕਰ ਦਿੱਤੀ ਜਾਵੇ ਤਾਂ ਕਿ ਦਰਬਾਰ ਸਾਹਿਬ ਜਿਹੜਾ ਥੋੜ੍ਹਾ ਹੋਰ ਦੂਰੋਂ ਨਜ਼ਰ ਆਉਣਾ ਸ਼ੁਰੂ ਹੋ ਜਾਏ। ਮੈਨੂੰ ਇਹ ਚੀਜ਼ਾਂ ਅਪੀਲ ਨਹੀਂ ਕਰਦੀਆਂ, ਜਿਵੇਂ ਕਿ ਮੈਂ ਪਹਿਲਾਂ ਵੀ ਕਿਹਾ ਕਿ ਇਹ ਸਿਰਫ ਦਰਬਾਰ ਸਾਹਿਬ ਜਿਹੜਾ ਹੈ ਇਹ ਇਕੱਲਾ ਗੁਰੂ ਸਾਹਿਬ ਨੇ ਨਹੀਂ ਵਸਾਇਆ, ਅੰਮ੍ਰਿਤਸਰ ਜਿਹੜੀ ਗੁਰੂ ਰਾਮਦਾਸ ਜੀ ਨਗਰੀ ਇਹ ਵੀ ਉਹਨਾਂ ਦੀ ਵਸਾਈ ਹੋਈ ਹੈ, ਜਿਹੜੇ ਉੱਥੇ ਵਪਾਰੀ ਪਹਿਲਾਂ ਉਹਨਾਂ ਨੇ ਨਾਲ ਜਿਹੜੇ ਇਹ ਤੁਹਾਡਾ ਮਾਈ ਸੇਵਾ ਬਾਜ਼ਾਰ ਗੁਰੂ ਬਾਜ਼ਾਰ ਬਣਿਆ, ਮਾਰਵਾੜੀ ਵਪਾਰੀ ਲਿਆ ਕੇ ਇੱਥੇ ਉਹਨਾਂ ਨੇ ਵਸਾਏ, ਬਿਜ਼ਨਸ ਕਮਿਊਨਿਟੀ ਨਾਲ ਵਸਾਈ, ਇਹ ਇੱਕ ਇੰਟੀਗਰਲ ਪਾਰਟ ਹੈ ਪੂਰੇ ਕੋਨਸੈਪਟ ਦਾ। ਜਿਵੇਂ ਤਾਂ ਤੁਹਾਨੂੰ ਪਤਾ ਵੀ ਸਾਡੀ ਸਿੱਖੀ ਵਿੱਚ ਕਿਰਤ ਅਤੇ ਧਰਮ ਇਹ ਦੋਵੇਂ ਨਾਲ ਨਾਲ ਚੱਲਦੇ ਨੇ, ਅਤੇ ਜੇ ਅਸੀਂ ਇਹੋ ਜਿਹੀ ਚੀਜ਼ ਕਰਾਂਗੇ ਕਿ ਉਹ ਗੱਲ ਉਹੀ ਹੈ ਕਿ ਗੱਡੀ ਉੱਥੋਂ ਤੱਕ ਜਾਣੀ ਚਾਹੀਦੀ ਹੈ ਦਰਬਾਰ ਸਾਹਿਬ ਪੂਰਾ, ਫਿਰ ਤਾਂ ਤੁਸੀਂ ਸਾਰਾ ਵਰਲਡ ਸਿਟੀ ਢਾ ਦਿਓ ਅਤੇ ਤੁਹਾਨੂੰ ਹਾਲ ਬਾਜ਼ਾਰ 'ਚੋਂ ਦਰਬਾਰ ਸਾਹਿਬ ਨਜ਼ਰ ਆਉਣਾ ਸ਼ੁਰੂ ਹੋ ਜਾਏਗਾ, ਵਿਚ ਇਜ਼ ਨੋਟ ਦ ਰਾਈਟ ਥਿੰਗ। ਰਾਦਰ ਮੈਂ ਇੱਥੇ ਗੱਲ ਕਹਿਣੀ ਚਾਹਾਂਗਾ ਕਿ ਜਿਹੜੀ ਮੈਂ ਸੈਂਸ ਆਫ ਅਰਾਈਵਲ ਦੀ ਗੱਲ ਕੀਤੀ, ਦੇਖੋ ਪੁਰਾਣੇ ਸ਼ਹਿਰਾਂ 'ਚ ਕੀ ਹੁੰਦਾ ਸੀ ਕਿ ਸਾਡੀਆਂ ਜਿਹੜੀਆਂ ਭੀੜੀਆਂ ਗਲੀਆਂ ਸੀ ਬੜੀਆਂ ਔਰ ਬੜੀਆਂ ਮਿਐਂਡਰਿੰਗ ਨੈਰੋ ਸਟਰੀਟਸ ਹੁੰਦੀਆਂ ਸੀ, ਜਦੋਂ ਅਸੀਂ ਉਹਨਾਂ 'ਚੋਂ ਨਿਕਲ ਕੇ ਦਰਬਾਰ ਸਾਹਿਬ ਪਹੁੰਚਦੇ ਸੀ ਤਾਂ ਇੱਕ ਬੜੀ ਫੀਲਿੰਗ ਆਫ ਔ, ਇੱਕ ਹਾਈਟਨ ਫੀਲਿੰਗ ਆਫ ਹੈਵਿੰਗ ਅਰਾਈਵ, ਕਿ ਹਾਂ ਵੀ ਇਹ ਰੱਬ ਦਾ ਘਰ ਹੈ ਅਤੇ ਅਸੀਂ ਇਹ ਸਾਰੇ ਇਹਦੇ 'ਚੋਂ ਕਨਫਿਊਜ਼ਨ 'ਚੋਂ ਨਿਕਲ ਕੇ ਇੱਕ ਬੜੀ ਫੋਰਮਲੀ ਆਰਡਰਡ ਸਪੇਸ 'ਚ ਆ ਗਏ ਹਾਂ, ਅਤੇ ਤੁਹਾਨੂੰ ਇੱਕ ਉਸ ਕੰਟਰਾਸਟ ਕਰਕੇ ਫਰੋਮ ਵੇਅਰ ਯੂ ਆਰ ਕਮਿੰਗ ਐਂਡ ਫਰੋਮ ਵੇਅਰ ਯੂ ਹੈਵ ਰੀਚਡ, ਦੇਰ ਵਾਜ਼ ਸਮ ਸੈਂਸ ਆਫ ਔ, ਸਮ ਸੈਂਸ ਆਫ ਡਿਲਾਈਟ, ਹੈ ਨਾ, ਇੱਕ ਤੁਹਾਨੂੰ ਉਹ
और ਹੁੰਦੀ ਜਾ ਰਹੀ ਔਰ ਜਿੰਨਾ ਨੂੰ ਸਟ੍ਰੈਚ ਕਰਾਂਗੇ ਓਨੀ ਉਹ ਫੀਲਿੰਗ ਜਿਹੜੀ ਹੈ ਅਸੀਂ ਸਬਡਿਊ ਕਰੀ ਜਾਵਾਂ ਰਾਈਟ ਥੋੜਾ ਜਿਹਾ ਚਲੀਏ ਪੰਜਾਬ ਅੰਮ੍ਰਿਤਸਰ ਤੋਂ ਬਾਹਰ ਵੀ ਜਿਹੜੇ ਬਾਕੀ ਸ਼ਹਿਰ ਕਿਉਂਕਿ ਉੱਥੇ ਵੀ ਬਹੁਤ ਸਾਰਾ ਸਾਡਾ ਕਲਚਰ ਜਿਹੜਾ ਹੈਗਾ ਜਾਂ ਰਿਚ ਹੈਰੀਟੇਜ ਨਜ਼ਰ ਆਉਂਦਾ ਸੀ ਪਰ ਉੱਥੇ ਵੀ ਇਹੀ ਕੁਝ ਚੱਲਿਆ ਉਸ ਪ੍ਰਤੀ ਥੋੜਾ ਜਿਹਾ ਜੇਕਰ ਸਾਡੇ ਦਰਸ਼ਕਾਂ ਨੂੰ ਦੱਸ ਸਕੋਗੇ ਕਿ ਉਹਨਾਂ ਸ਼ਹਿਰਾਂ ਦੇ ਵਿੱਚ ਵੀ ਬਠਿੰਡਾ ਹੋ ਗਿਆ ਜਾਂ ਪਟਿਆਲਾ ਹੋ ਗਿਆ ਕਿ ਨਾਭਾ ਹੋ ਗਿਆ ਇਹਨਾਂ ਥਾਵਾਂ ਦੇ ਉੱਤੇ ਵੀ ਕੁਝ ਐਸੀ ਕੰਜ਼ਰਵੇਸ਼ਨ ਦੀ ਗੱਲਬਾਤ ਚੱਲ ਰਹੀ ਸਰਕਾਰ ਨੂੰ ਦੇਖੋ ਸਾਡੇ ਕੋਲ ਕਪੂਰਥਲਾ ਨਾਭਾ ਫਰੀਦਕੋਟ ਜਿੰਨੀਆਂ ਪੁਰਾਣੀਆਂ ਸਟੇਟਸ ਹਨ ਜਿਹਨਾਂ ਉਹਨਾਂ ਦੇ ਕੈਪਟਨਸਲੀ ਸਟੇਟਸ ਹਨ ਬਠਿੰਡਾ ਜਿਵੇਂ ਤੁਸੀਂ ਕਿਹਾ ਬਠਿੰਡਾ ਦਾ ਫੋਰਟ ਹੈ ਉਹ ਹਲੇ ਵੀ ਕਰੰਬਲ ਕਰ ਰਿਹਾ ਹੈ ਬਹੁਤੀ ਕੋਈ ਚੰਗੀ ਪੋਜੀਸ਼ਨ 'ਤੇ ਨਹੀਂ ਹੈਗਾ ਮੈਂ ਇੱਥੇ ਥੋੜ੍ਹਾ ਜਿਹਾ ਇਹੀ ਕਹਿਣਾ ਚਾਹਾਂਗਾ ਕਿ ਅਨਫੋਰਚੁਨੇਟਲੀ ਅਸੀਂ ਦੇਰ ਇਜ਼ ਲੋਟ ਆਫ ਨੋਇਜ਼ ਅਬਾਊਟ ਕੰਜ਼ਰਵੇਸ਼ਨ ਬਟ ਔਨ ਗਰਾਊਂਡ ਐਕਸ਼ਨ ਬਹੁਤ ਘੱਟ ਹੈ ਮਤਲਬ ਇਹ ਗੱਲਾਂ 'ਤੇ ਅਸੀਂ ਬਹੁਤ ਕਰ ਰਹੇ ਹਾਂ ਕੁਛ ਅਸੀਂ ਫੈਸਟੀਵਲ ਕਰਨੇ ਸ਼ੁਰੂ ਕੀਤੇ ਜਿਵੇਂ ਕਪੂਰਥਲਾ ਦੇ ਵਿੱਚ ਐਨੂਅਲ ਇੱਕ ਫੈਸਟੀਵਲ ਹੁੰਦਾ ਹੈਰੀਟੇਜ ਫੈਸਟੀਵਲ ਉਸੇ ਤਰ੍ਹਾਂ ਖਾਲਸਾ ਕਾਲਜ ਵੀ ਹੁੰਦਾ ਹੈ ਐਨੂਅਲ ਫੈਸਟੀਵਲ ਜਦੋਂ ਉਹ ਇਸੇ ਕਰਕੇ ਸ਼ੁਰੂ ਕੀਤੇ ਗਏ ਸਨ ਕਿ ਅਵੇਅਰਨੈਸ ਆਏ ਪਰ ਉਹ ਇੱਕ ਸਾਲ ਜਦੋਂ 5-6 ਦਿਨ ਫੈਸਟੀਵਲ ਹੁੰਦਾ ਉਸ ਤੋਂ ਅੱਗੇ ਪਿੱਛੇ ਫਿਰ ਉਹਨੂੰ ਭੁੱਲ ਜਾਂਦੇ ਹਾਂ ਹਾਲਾਂਕਿ ਮੈਂ ਸਮਝਦਾ ਕਿ ਸਾਡੇ ਇੰਨਾ ਪੋਟੈਂਸ਼ੀਅਲ ਹੈ ਹੈਰੀਟੇਜ ਦਾ ਕਿ ਜੇ ਇਹਨੂੰ ਅਸੀਂ ਐਕਸਪਲੋਇਟ ਕਰੀਏ ਤਾਂ ਵੀ ਕੈਨ ਅਟਰੈਕਟ ਲੋਟ ਆਫ ਟੂਰਿਜ਼ਮ ਇਕੋਨਮੀ ਜਿਹੜੀ ਸਾਡੀ ਬਣ ਸਕਦੀ ਹੈ ਇੱਕ ਬਹੁਤ ਅੱਛੀ ਪਰ ਉਹ ਹੋ ਨਹੀਂ ਰਿਹਾ ਮਤਲਬ ਇਹ ਪ੍ਰਿੰਸਲੀ ਸਟੇਟਸ ਤੋਂ ਅੱਗੇ ਵੀ ਮੈਂ ਕਹਾਂਗਾ ਕਿ ਈਵਨ ਜਿਹੜੀਆਂ ਛੋਟੀਆਂ ਛੋਟੀਆਂ ਕੁਝ ਜਗ੍ਹਾ ਨੇ ਜਿਵੇਂ ਸਰਾਏ ਅਮਾਨਤ ਖਾਨ ਹੈ ਪੁਲ ਕੰਜਰੀ ਹੈ ਇਹ ਬੜੀਆਂ ਛੋਟੀਆਂ ਜਿਹੀਆਂ ਕਲਾਨੌਰ ਨੇ ਆਪਣਾ ਹਰਗੋਬਿੰਦਪੁਰ ਹੈ ਇਹ ਬੜੀਆਂ ਛੋਟੀਆਂ ਛੋਟੀਆਂ ਜਗ੍ਹਾ ਨੇ ਔਰ ਇੱਥੇ ਬੜੀ ਹੈਰੀਟੇਜ ਹੈ ਸਾਡੇ ਕੋਲ ਛੋਟੇ ਛੋਟੇ ਮੰਦਰ ਨੇ ਉਹ ਚੰਦਰ ਵਾਲ ਪੇਂਟਿੰਗਸ ਨੇ ਉਹ ਉਹਨਾਂ ਬਾਰੇ ਕੁਛ ਇੰਨਾ ਹੋ ਨਹੀਂ ਰਿਹਾ ਹਾਲੇ ਤੱਕ ਅਸੀਂ ਸਿਰਫ ਦਰਬਾਰ ਸਾਹਿਬ ਜਾਂ ਕੁਛ ਮੇਜਰ ਇਹੋ ਜਿਹੇ ਮੋਨੂਮੈਂਟਸ 'ਤੇ ਕੋਨਸਨਟ੍ਰੇਟਡ ਹਾਂ ਜਿਹੜੇ ਕਿ ਇਨ ਪਬਲਿਕ ਆਈ ਹੈਗੇ ਨੇ ਖਾਲਸਾ ਕਾਲਜ ਦਾ ਜ਼ਿਕਰ ਕੀਤਾ ਖਾਲਸਾ ਕਾਲਜ ਦੀ ਜਿਹੜੀ ਸਥਿਤੀ ਹੈਗੀ ਅਗੇਨ ਉਹਦੇ ਬਾਰੇ ਵੀ ਹਰ ਇੱਕ ਕੋਈ ਜਾਣਦਾ ਪਰ ਉੱਥੇ ਦੀ ਜਿਹੜੀ ਬਿਲਡਿੰਗ ਹੈਗੀ ਉਹ ਕਿਸ ਸਟੇਜ ਉਸ ਕੀ ਉਹਦੀ ਸਹੀ ਦੇਖਭਾਲ ਹੋ ਰਹੀ ਹੁਣ ਤੇ 125 ਸਾਲ ਹੋ ਗਏ ਨੇ ਖਾਲਸਾ ਕਾਲਜ ਨੂੰ ਬਣਿਆ ਔਰ ਹਰਪ੍ਰੀਤ ਜੀ ਇਹਦੇ 'ਚ ਮੈਂ ਕਹਿਣਾ ਚਾਹਾਂਗਾ ਕਿ ਉਹਦੀ ਜਿਹੜੀ ਸੇਵਾ ਸੰਭਾਲ ਕਰਨ ਦੀ ਸ਼ਾਇਦ ਲੋੜ ਘੱਟ ਪੈ ਰਹੀ ਹੈ ਕਿਉਂਕਿ ਉਹ ਇੰਨੀ ਅਸੀਂ ਹੁਣ ਵੀ ਜਦੋਂ ਉਹਦੀ ਕੰਸਟਰਕਸ਼ਨ ਟੈਕਨੋਲੋਜੀ ਅਤੇ ਉਹਦਾ ਬਿਲਡਿੰਗ ਮਟੀਰੀਅਲ ਦੇਖਦੇ ਹਾਂ ਉਹ ਜਦੋਂ ਬਣਿਆ ਸੀ ਉਹ ਇੰਨੀ ਖੂਬਸੂਰਤੀ ਨਾਲ ਬਣਾਇਆ ਗਿਆ ਕਿ ਉਹ ਹਲੇ ਵੀ ਇੰਟੈਕਟ ਹੈ ਆਪਣੇ ਆਪ 'ਚ ਹਾਲਾਂਕਿ ਕੁਛ ਇੰਟਰਨਲ ਰਿਪੇਅਰਸ ਦੀ ਲੋੜ ਪੈਂਦੀ ਰਹਿੰਦੀ ਹੈ ਪਰ ਔਨ ਦਾ ਹੋਲ ਦ ਬਿਲਡਿੰਗ ਹੈਜ਼ ਅ ਵੈਰੀ ਸਾਊਂਡ ਫਾਊਂਡੇਸ਼ਨ ਐਂਡ ਇਟ ਨੀਡਸ ਟੂ ਬੀ ਮੇਨਟੇਨ ਵੈਰੀ ਲਿਟਲ ਟੂ ਕੀਪ ਇਟਸ ਓਰੀਜਨਲ ਗਲੋਰੀ ਪਰ ਮੈਨੂੰ ਉੱਥੇ ਇੱਕ ਜ਼ਰੂਰ ਦੁੱਖ ਹੈ ਕਿ ਜਿਹੜੀਆਂ ਉਹਦੇ 'ਚ ਉਸ ਕੰਪਲੈਕਸ 'ਚ ਐਡੀਸ਼ਨਸ ਹੋ ਰਹੀਆਂ ਨੇ ਦੇਖੋ ਇੱਕ ਸਾਡੇ ਕੋਲ ਭਾਈ ਰਾਮ ਸਿੰਘ ਦੀ ਲੈਗੇਸੀ ਹੈ ਔਰ ਐਡੀ ਉਹਨਾਂ ਨੇ ਖੂਬਸੂਰਤ ਇੱਕ ਬਿਲਡਿੰਗ ਖੂਬਸੂਰਤ ਆਰਕੀਟੈਕਚਰਲ ਮੋਨੂਮੈਂਟ ਖੜਾ ਕੀਤਾ ਹੈ ਅਤੇ ਅੱਜ ਦੀ ਡੇਟ ਦੇ ਵਿੱਚ ਉਸ ਕੈਂਪਸ ਦੇ ਅੰਦਰ ਜਿਹੜੀਆਂ ਬਿਲਡਿੰਗਸ ਬਣ ਰਹੀਆਂ ਨੇ ਉਹ ਉਹਦੀ ਓਰੀਜਨਲ ਹੈਰੀਟੇਜ ਨਾਲ ਬਿਲਕੁਲ ਮੇਲ ਨਹੀਂ ਖਾਂਦੀਆਂ ਔਰ ਮੇਰੇ ਖਿਆਲ ਇੱਕ ਪਾਸੇ ਭਾਈ ਰਾਮ ਸਿੰਘ ਵਰਗੇ ਕੈਲੇਬਰ ਵਰਗੇ ਉਹਨਾਂ ਨੇ ਡਿਜ਼ਾਈਨ ਕੀਤਾ ਅਤੇ ਮੈਨੂੰ ਨਹੀਂ ਪਤਾ ਅੱਜ ਕੱਲ੍ਹ ਕਿਹੜੇ ਡਿਜ਼ਾਈਨ ਪ੍ਰੋਫੈਸ਼ਨਲ ਉੱਥੇ ਕੰਮ ਕਰ ਰਹੇ ਨੇ ਬਿਕੋਜ਼ ਟੂ ਮਾਈ ਨੌਲੇਜ ਆਈ ਡੋਂਟ ਥਿੰਕ ਐਨੀ ਕੁਆਲੀਫਾਈਡ ਆਰਕੀਟੈਕਟ ਇਜ਼ ਡੂਇੰਗ ਪ੍ਰੋਜੈਕਟਸ ਦੇਅਰ ਰਾਈਟ ਐਂਡ ਟੂਵਰਡਸ ਦ ਐਂਡ ਕਿਉਂਕਿ ਬਾਹਰ ਵਸਦੇ ਜਿਹੜੇ ਪੰਜਾਬੀ ਹੈਗੇ ਨੇ ਉਹਨਾਂ ਦੇ ਮਨਾਂ ਵਿੱਚ ਇਹ ਹਮੇਸ਼ਾ ਹੀ ਪੰਜਾਬ ਪ੍ਰਤੀ ਜਿਹੜਾ ਪਿਆਰ ਹੈ ਉਹ ਰਹਿੰਦਾ ਹੈਗਾ ਅਤੇ ਜ਼ਿਆਦਾਤਰ ਉੱਥੇ ਜਿਹੜੀਆਂ ਗੱਲਾਂ ਹੁੰਦੀਆਂ ਨੇ ਉਹ ਪੰਜਾਬ ਦੀਆਂ ਹੀ ਹੁੰਦੀਆਂ ਨੇ ਸੋ ਉਹਦੇ ਵਾਸਤੇ ਐਨੀ ਮੈਸੇਜ ਟੂ ਆਰ ਐਨ ਆਰ ਆਈਜ਼ ਕਿ ਉਹ ਕਿਸ ਤਰੀਕੇ ਨਾਲ ਕੋਈ ਕੰਟਰੀਬਿਊਸ਼ਨ ਕਰ ਸਕਦੇ ਨੇ ਆਪਣੀ ਕਿਉਂਕਿ ਉੱਥੇ ਬਹੁਤ ਸਾਰੇ ਤੁਹਾਡੇ ਇੱਥੋਂ ਸਿਆਸਤਦਾਨ ਜਾਂਦੇ ਹੈਗੇ ਨੇ ਗੱਲਾਂ ਬਹੁਤ ਹੁੰਦੀਆਂ ਨੇ ਪਰ ਇੱਥੇ ਆ ਕੇ ਤਾਂ ਹਰ ਇੱਕ ਗੱਲ ਭੁੱਲ ਜਾਂਦੇ ਨੇ ਸੋ ਲੋਕ ਜੇਕਰ ਕੁਛ ਉੱਥੋਂ ਪ੍ਰੈਸ਼ਰ ਪਾ ਸਕਣ ਜਿਹਦੇ ਨਾਲ ਕਿ ਸਾਡਾ ਇਹ ਰਿਚ ਕਲਚਰਲ ਹੈਰੀਟੇਜ ਜਿਹੜਾ ਇਸ ਨੂੰ ਅਸੀਂ ਹੋਰ ਚੰਗੇ ਤਰੀਕੇ ਨਾਲ ਪ੍ਰਿਜ਼ਰਵ ਕਰ ਸਕੀਏ ਐਜ਼ ਦਾ ਹੈਡ ਆਫ ਦਾ ਡਿਪਾਰਟਮੈਂਟ ਤੁਹਾਡਾ ਕੀ ਕਹਿਣਾ ਮੇਰੇ ਖਿਆਲ 'ਚ ਪ੍ਰੋਬਲਮ ਇਹੀ ਹੈ ਕਿਉਂਕਿ ਸਿਆਸਤਦਾਨ ਜਾ ਕੇ ਉੱਥੇ ਉਹਨਾਂ ਨੂੰ ਇਹ ਕਹਿੰਦੇ ਨੇ ਅਤੇ ਇਹ ਸਭ ਤੋਂ ਵੱਡੀ ਲਿਮਿਟੇਸ਼ਨ ਸ਼ਾਇਦ ਇਹੀ ਹੈ ਕਿ ਐਨ ਆਰ ਆਈ ਕਮਿਊਨਿਟੀ ਦਾ ਟਰੱਸਟ ਨਹੀਂ ਹੈ ਦੇ ਡੋਂਟ ਹੈਵ ਕੌਨਫੀਡੈਂਸ ਕਿ ਜੇ ਉਹ ਕਿਸੇ ਤਰ੍ਹਾਂ ਵੀ ਫਾਈਨੈਂਸ਼ਲੀ ਜਾਂ ਕਿਸੇ ਤਰ੍ਹਾਂ ਵੀ ਕੰਟਰੀਬਿਊਟ ਕਰਨਾ ਚਾਹਣਗੇ ਕਿ ਵੈਦਰ ਦੇਅਰ ਮਨੀ ਵਿਲ ਬੀ ਯੂਟੀਲਾਈਜ਼ਡ ਇਨ ਦਾ ਰਾਈਟ ਵੇ ਇਹ ਇੱਕ ਬੜੀ ਵੱਡੀ ਐਪਰੀਹੈਂਸ਼ਨ ਹੁੰਦੀ ਹੈ ਉਹਨਾਂ ਨੂੰ ਮੈਨੂੰ ਲੱਗਦਾ ਹੈ ਕਿ ਇਹ ਜਿਵੇਂ ਡਾਇਰੈਕਟ ਟੂ ਹੋਮ ਸਰਵਿਸ ਵਾਲੀ ਗੱਲ ਹੈ ਕਿ ਉਹਨਾਂ ਨੂੰ ਸਿਰਫ ਇਹ ਨਹੀਂ ਸੋਚਣਾ ਚਾਹੀਦਾ ਕਿ ਅਸੀਂ ਫਾਈਨੈਂਸ਼ਲੀ ਹੈਲਪ ਕਰੀਏ ਬਲਕਿ ਉਹਨਾਂ ਨੂੰ ਆਪਣਾ ਇੱਕ ਸਿਸਟਮ ਬਣਾਉਣਾ ਚਾਹੀਦਾ ਐਜ਼ ਅ ਡਿਪਾਰਟਮੈਂਟ ਆਫ ਆਰਕੀਟੈਕਚਰ ਬਿਕੋਜ਼ ਵੀ ਆਰ ਇਨ ਟੂ ਅਕੈਡਮਿਕਸ ਮਤਲਬ ਸਾਡਾ ਅਸੀਂ ਇੱਕ ਤਰ੍ਹਾਂ ਐਨ ਜੀ ਓ ਹੀ ਹਾਂ ਅਤੇ ਹੋਰ ਵੀ ਇੱਥੇ ਕੁਛ ਐਨ ਜੀ ਓਜ਼ ਨੇ ਅਤੇ ਜੇ ਮੈਨੂੰ ਲੱਗਦਾ ਹੈ ਕਿ ਐਨ ਜੀ ਓਜ਼ ਜਾਂ ਅਕੈਡਮਿਕ ਬੋਡੀਜ਼ ਕਲੈਬੋਰੇਟ ਕਰਨ ਐਨ ਆਰ ਆਈਜ਼ ਨਾਲ ਅਤੇ ਉਹ ਜਿਹੜਾ ਫਾਈਨੈਂਸ਼ੀਅਲ ਉਹਨਾਂ ਦਾ ਸਾਰਾ ਪਾਰਟ ਹੈ ਉਹ ਆਪ ਉਹਨੂੰ ਲੁੱਕ ਆਫਟਰ ਕਰਨ ਤਾਂ ਕਿ ਉਹਨਾਂ ਦਾ ਇਹ ਕੌਨਫੀਡੈਂਸ ਬ੍ਰੀਚ ਨਾ ਹੋਏ ਇਹ ਫੇਥ ਬ੍ਰੀਚ ਨਾ ਹੋਏ ਹੈ ਨਾ ਜਿਹੜੀ ਐਗਜ਼ੀਕਿਊਸ਼ਨ ਵਾਲਾ ਪਾਰਟ ਹੈ ਉਹ ਆਪ ਹੀ ਉਹਦੇ ਸਿਸਟਮ ਇਵੋਲਵ ਕਰਨ ਆਪ ਹੀ ਅੱਗੇ ਲੱਗਣ ਅਤੇ ਮੈਨੂੰ ਲੱਗਦਾ ਦਿਸ ਮਾਡਲ ਕੈਨ ਰੀਅਲੀ ਵਰਕ ਵੈਲ ਥੈਂਕ ਯੂ ਵੈਰੀ ਮਚ ਫੋਰ ਯੋਰ ਟਾਈਮ